Good morning, student. My name is Harpreet Singh. I am a lecturer of Mechanical Engineering Department. ਸਾਡਾ ਸਬਜੈਕਟ ਚੱਲ ਰਿਹਾ ਹੈ ਟੋਮ ਥਿਊਰੀ ਆਫ ਮਸ਼ੀਨ। ਠੀਕ ਆ, ਅੱਜ ਆਪਾਂ ਪੜਾਂਗੇ ਫਲਾਈਵੀਲ। ਠੀਕ ਆ, ਫਲਾਈਵੀਲ ਕੀ ਹੁੰਦੇ ਆ? ਇਹ ਫਲਾਈਵੀਲ ਯੂਜ਼ ਇਨ ਏ ਮਸ਼ੀਨ ਸਰਵ ਐਜ਼ reservoir which store energy during the period when the supply of energy is more than the requirement and release it during the period when the requirement of energy is more than the supply। ਠੀਕ ਹੈ, ਕੀ ਆ ਚੀਜ਼ ਹੈ? ਜਿਹੜਾ ਫਲਾਈ ਵੀਲ ਹੈ ਇੱਕ ਰਿਜ਼ਰਵਾਇਰ ਹੁੰਦਾ ਹੈ। ਠੀਕ ਹੈ, ਰਿਜ਼ਰਵਾਇਰ ਹੁੰਦਾ ਜਿਹਦੇ ਵਿੱਚ ਤੁਹਾਡੀ ਕੋਈ ਵੀ ਆਪਾਂ ਐਨਰਜੀ ਸਟੋਰ ਕਰ ਲੈਂਦੇ ਹਾਂ। ਠੀਕ ਹੈ, ਵੀ ਸਟੋਰ ਐਨਰਜੀ ਸਟੋਰ ਕਰਦਾ ਡਿਊਰਿੰਗ ਦਾ ਪੀਰੀਅਡ। ਠੀਕ ਹੈ, ਵੈਨ ਦਾ ਸਪਲਾਈ ਆਫ ਐਨਰਜੀ ਇਜ਼ ਮੋਰ। ਠੀਕ ਹੈ, ਜਦੋਂ ਐਨਰਜੀ ਜ਼ਿਆਦਾ ਚਾਹੀਦੀ ਹੁੰਦੀ ਹੈ ਦੈਨ ਰਿਕੁਆਇਰਮੈਂਟ। ਠੀਕ ਹੈ, ਠੀਕ ਹੈ, ਜਦੋਂ ਹੈ ਨਾ ਇਹਨੇ ਤੁਹਾਡੀ ਐਨਰਜੀ ਸਟੋਰ ਕਰ ਲੈਣੀ ਹੈ। ਠੀਕ ਹੈ, ਐਂਡ ਰਿਲੀਜ਼ ਇਟ ਡਿਊਰਿੰਗ ਦਾ ਪੀਰੀਅਡ ਵੈਨ ਦਾ ਰਿਕੁਆਇਰਮੈਂਟ ਆਫ ਐਨਰਜੀ ਇਜ਼ ਮੋਰ ਦੈਨ ਦਾ ਸਪਲਾਈ। ਠੀਕ ਹੈ, ਇਹ 'ਚ ਕੀ ਹੁੰਦਾ ਦੇਖੋ, ਇਨ ਕੇਸ ਆਫ ਸਟੀਮ ਇੰਜਨ ਜਾਂ ਆਈਸੀ ਇੰਜਨ, ਇੰਟਰਨਲ ਕੰਬਸ਼ਨ ਇੰਜਨ, reciprocating compressor and pump, the energy is developed during the one stroke and the engine is to run for the whole cycle on the energy produced during this one stroke। For example, IC engine, ठीक है, internal combustion engine, the energy is developed only during expansion or power stroke which is much more than the engine load and no energy being developed during suction, compression and exhaust stroke in case of 4 stroke engine and during compression in case of 2 stroke engine। ਦੇਖੋ ਕੀ ਆ, ਜਿਹੜੇ ਤੁਹਾਡੇ ਆਈਸੀ ਇੰਜਨ ਹੁੰਦੇ ਆ, ਜਿੱਦਾਂ ਕੋਈ ਵੀ ਆਪਣੇ ਕਾਰ ਦੇ ਇੰਜਨ ਆ, ਠੀਕ ਆ, ਬਾਈਕ ਦਾ ਇੰਜਨ ਆ, ਠੀਕ ਆ, ਇਹ 'ਚ 4 ਸਟ੍ਰੋਕਸ ਹੁੰਦੀਆਂ। ਇੱਕ ਹੁੰਦੀ ਆ ਸਕਸ਼ਨ, ਕੰਪਰੈਸ਼ਨ, ਪਾਵਰ ਅਤੇ ਐਗਜ਼ੌਸਟ। ਠੀਕ ਆ, ਇਹ 'ਚ ਕੀ ਆ ਦੇਖੋ, ਜਿਹੜੀ ਐਨਰਜੀ ਆ ਉਹ ਡਿਵੈਲਪ ਹੁੰਦੀ ਆ ਪਾਵਰ ਸਟ੍ਰੋਕ 'ਚ। ਠੀਕ ਆ, ਪਾਵਰ 'ਚ ਸਟ੍ਰੋਕ ਹੁੰਦੀ ਆ ਉਦੋਂ ਐਨਰਜੀ ਡਿਵੈਲਪ ਹੁੰਦੀ ਆ। ਠੀਕ ਆ, ਇਹਦਾ ਹੁਣ ਕੰਮ ਕੀ ਆ ਦੇਖੋ, ਜਿਹੜੇ ਪਾਵਰ ਜਦੋਂ ਇੰਜਨ ਆ, ਠੀਕ ਹੈ, ਚੱਲ ਰਿਹਾ ਆ, ਠੀਕ ਹੈ, ਜੇ ਪਾਵਰ ਸਟ੍ਰੋਕ ਉਹਨੇ ਐਨਰਜੀ ਡਿਵੈਲਪ ਕੀਤੀ। ਠੀਕ ਹੈ, ਜਿਹੜੇ ਸਾਨੂੰ ਇੰਜਨ 'ਚ ਪਾਵਰ ਘੱਟ ਚਾਹੀਦੀ ਹੈ। ਠੀਕ ਹੈ, ਜਿਹੜੀ ਉਹਦੀ ਐਨਰਜੀ ਹੋਣੀ ਹੈ, ਜਿਹੜੇ ਪਾਵਰ ਸਟ੍ਰੋਕ 'ਚ ਉਹਨੇ ਪ੍ਰੋਡਿਊਸ ਕੀਤੀ ਹੈ, ਠੀਕ ਹੈ, ਉਹਨੇ ਜਿਹੜਾ ਫਲਾਈਵੀਲ ਹੈ ਉਹਨੇ ਐਨਰਜੀ ਸਟੋਰ ਕਰ ਲੈਣੀ ਹੈ। ਠੀਕ ਹੈ, ਕਿ ਸਾਨੂੰ ਹਜੇ ਇੰਨੀ ਇਹਦੀ ਲੋੜ ਨਹੀਂ ਹੈਗੀ, ਰਿਕੁਆਇਰਮੈਂਟ ਨਹੀਂ ਹੈਗੀ। ਠੀਕ ਹੈ, ਕਿ ਜਾਣੀ ਕਿ ਤੁਹਾਡੇ ਇੰਜਨ 'ਚ ਲੋਡ ਘੱਟ ਪੈ ਰਿਹਾ ਆ। ਠੀਕ ਹੈ, ਹਜੇ ਤੁਹਾਨੂੰ ਇਹਦੀ ਲੋੜ ਨਹੀਂ ਹੈਗੀ। ਉਹਨੇ ਜਿਹੜੀ ਇੰਜਨ ਜਿਹੜੀ ਉਹ ਤੁਹਾਡੀ ਹੋਣੀ ਆ, ਉਹਨੂੰ ਐਨਰਜੀ ਨੂੰ ਸਟੋਰ ਕਰ ਲੈਣਾ। ਠੀਕ ਹੈ, ਜਿਹੜੀ ਪਾਵਰ ਸਟ੍ਰੋਕ ਤੋਂ ਡਿਵੈਲਪ ਹੋਈ ਆ। ਠੀਕ ਆ, ਉਹਨੂੰ ਸਟੋਰ ਕਰ ਲੈਣਾ ਫਲਾਈਵੀਲ ਨੇ। ਠੀਕ ਆ, ਅਤੇ ਇਹ ਛੱਡਣੀ ਕਦੋਂ ਆ? ਜਦੋਂ ਸਕਸ਼ਨ ਜਾਂ ਕੰਪਰੈਸ਼ਨ, ਠੀਕ ਆ, ਉਦੋਂ ਜਦੋਂ ਉਹਨੂੰ ਇੰਜਨ ਨੂੰ ਲੋੜ ਪਈ, ਉਹਦੇ ਉੱਪਰ ਲੋਡ ਵੱਧ ਗਿਆ। ਠੀਕ ਆ, ਉਦੋਂ ਰਿਕੁਆਇਰਮੈਂਟ ਜਦੋਂ ਤੁਹਾਨੂੰ ਚਾਹੀਦਾ ਹੋਏ ਉਦੋਂ ਉਹਨੇ ਰਿਲੀਜ਼ ਕਰ ਦੇਣੀ ਉਹ ਐਨਰਜੀ। ਠੀਕ ਆ, ਇਹ ਇੱਦਾਂ ਹੁੰਦਾ। ਦਾ ਐਕਸੈਸ ਐਨਰਜੀ ਡਿਵੈਲਪ ਡਿਊਰਿੰਗ ਪਾਵਰ ਸਟ੍ਰੋਕ ਇਜ਼ ਅਬਜ਼ੋਰਬ ਬਾਏ ਦਾ ਫਲਾਈਵੀਲ। ਠੀਕ ਆ, ਜਿਹੜੇ ਪਾਵਰ ਸਟ੍ਰੋਕ ਤੋਂ ਹੋਈ ਆ ਉਹਨੇ ਐਨਰਜੀ ਅਬਜ਼ੋਰਬ ਕਰ ਲਈ ਹੈ। ਠੀਕ ਆ, ਫਲਾਈਵੀਲ ਨੇ, ਐਂਡ ਰਿਲੀਜ਼ ਇਟ ਟੂ ਦਾ ਕਰੈਂਕ ਸ਼ਾਫਟ। ਠੀਕ ਆ, ਉਹਨੇ ਬਾਅਦ ਵਿੱਚ ਕਰੈਂਕ ਸ਼ਾਫਟ ਨੂੰ ਦੇ ਦਿੱਤੀ ਡਿਊਰਿੰਗ ਅਦਰ ਸਟ੍ਰੋਕ। ਅਦਰ ਸਟ੍ਰੋਕ ਮਤਲਬ ਜਦੋਂ ਤੁਹਾਡੀ ਸਕਸ਼ਨ, ਕੰਪਰੈਸ਼ਨ ਅਤੇ ਐਗਜ਼ੌਸਟ ਸਟ੍ਰੋਕ ਹੋਈ ਉਦੋਂ ਉਹਨੇ ਕਰੈਂਕ ਸ਼ਾਫਟ ਨੂੰ ਦੇ ਦਿੱਤੀ। ਠੀਕ ਆ, in which no energy is developed, thus rotating the crankshaft at the uniform speed। A later consideration will show that when the flywheel absorbs energy, its speed increase। ठीक है, ਜਦੋਂ ਜਿਹੜਾ ਫਲਾਈਵੀਲ ਅਬਜ਼ੋਰਬ ਕਰਦਾ ਐਨਰਜੀ, ਜਿਹੜੀ ਸਪੀਡ ਆ ਇਨਕਰੀਜ਼ ਹੋ ਜਾਂਦੀ ਆ। ਐਂਡ ਵੈਨ ਇਟ ਰਿਲੀਜ਼ ਐਨਰਜੀ ਦਾ ਸਪੀਡ ਡਿਕਰੀਜ਼, ਜਿਹੜੀ ਸਪੀਡ ਆ ਉਹ ਘੱਟ ਜਾਂਦੀ ਹੈ। ਹੈਂਸ ਦਾ ਫਲਾਈਵੀਲ ਡਜ਼ ਨਾਟ ਮੇਨਟੇਨ ਕੌਨਸਟੈਂਟ ਸਪੀਡ। ਜਿਹੜਾ ਫਲਾਈਵੀਲ ਕੌਨਸਟੈਂਟ ਸਪੀਡ ਨਹੀਂ ਰੱਖਦਾ, ਇਟ ਸਿੰਪਲੀ ਰਿਡਿਊਸ ਔਰ ਫਲਕਚੁਏਸ਼ਨ ਆਫ ਸਪੀਡ। ਠੀਕ ਹੈ, ਇਨ ਅਦਰ ਵਰਡਸ ਇਹ ਫਲਾਈਵੀਲ ਕੰਟਰੋਲ ਦਾ ਸਪੀਡ ਵੇਰੀਏਸ਼ਨਸ, ਇਹ ਸਪੀਡ ਵੇਰੀਏਸ਼ਨ, ਠੀਕ ਹੈ, ਕੰਟਰੋਲ ਕਰਦਾ ਹੈ। caused by fluctuation of engine turning movement during each cycle of operation। ठीक है, in machines where the operation is intermittent like punching machine, shearing machine, riveting machine, crusher, etc., the flywheel store energy from the power sources during the greater portion of the operating cycle and give it up during a small period of the cycle। Thus, the energy from the power source to machine is supplied practically at a constant rate throughout the operation। ठीक है, ਫਲਾਈਵੀਲ ਜਿਹੜੀ ਪੰਚਿੰਗ ਮਸ਼ੀਨਸ ਆ, ਸ਼ੇਅਰਿੰਗ ਮਸ਼ੀਨਸ ਆ, ਰਿਫਟਿੰਗ ਮਸ਼ੀਨ ਆ, ਉੱਤੇ ਵੀ ਫਲਾਈਵੀਲ ਜਿਹੜੀ ਆ ਐਨਰਜੀ ਸਟੋਰ ਕਰਦਾ ਹੈ। ਠੀਕ ਆ, ਨੋਟ ਦਾ ਫੰਕਸ਼ਨ ਆਫ ਗਵਰਨਰ ਇਨ an engine is entirely different from that of flywheel। It regulates the mean speed of engine when there are variation in load
when the load on engine increase, it become necessary to increase the supply of the working fluid. On other hand, when the load decreases, less working fluid is required. The governor automatically controls the supply of working fluid to the engine with the varying load condition and keep the mean speed of the engine with certain limits. ਠੀਕ ਹੈ, ਇੱਕ ਕੀ ਹੈ, ਇੱਕ ਗਵਰਨਰ ਵੀ ਹੁੰਦਾ ਹੈ। ਗਵਰਨਰ ਕੀ ਹੈ, ਗਵਰਨਰ ਜਿਹੜਾ ਆ ਉਹ ਨਾ ਫਲੂਇਡ ਦੀ ਸਪਲਾਈ ਨੂੰ ਕੰਟਰੋਲ ਕਰਦਾ। ਜਦੋਂ ਆਪਾਂ ਨਾ ਗਵਰਨਰ ਚੈਪਟਰ ਪੜ੍ਹਾਂਗੇ ਉਦੋਂ ਤੁਹਾਨੂੰ ਮੈਂ ਦੱਸੂਗਾ ਜਿਹੜਾ ਨਾ ਫਰਕ ਕੀ ਹੈ ਫਲਾਈ ਵੀਲ ਅਤੇ ਗਵਰਨਰ 'ਚ। ਠੀਕ ਹੈ, ਫਲਾਈ ਵੀਲ ਜਿਹੜਾ ਕਿ ਐਨਰਜੀ ਸਟੋਰ ਕਰਦਾ ਆ, ਠੀਕ ਹੈ, ਜਿਹੜਾ ਗਵਰਨਰ ਆ, ਠੀਕ ਹੈ, ਉਹ ਜਿਹੜਾ ਫਲੂਇਡ ਆ ਉਹਨੂੰ ਹੈ ਨਾ ਜਦੋਂ ਲੋਡ ਪੈਂਦਾ ਆ ਕਿਸੇ ਮਸ਼ੀਨ 'ਤੇ ਉਹਦੇ ਅਕੋਰਡਿੰਗ ਫਲੂਇਡ ਦੀ ਸਪਲਾਈ ਕਰਦਾ ਹੈ। ਠੀਕ ਹੈ, ਉਹ ਗਵਰਨਰ ਦਾ ਕੰਮ। ਠੀਕ ਹੈ, ਆਪਾਂ ਫਲਾਈ ਵੀਲ ਪੜ੍ਹਦੇ ਹਾਂ। ਫਲਾਈ ਵੀਲ ਦਾ ਕੰਮ ਕੀ ਹੈ, ਐਨਰਜੀ ਸਟੋਰ ਕਰਨੀ। ਠੀਕ ਆ, ਪਾਵਰ ਸਟ੍ਰੋਕ ਜਦੋਂ ਹੁੰਦੀ ਆ ਉਦੋਂ ਐਨਰਜੀ ਸਟੋਰ ਕਰ ਲੈਂਦਾ ਹੈ। ਜਦੋਂ ਬਾਕੀ ਸਟ੍ਰੋਕਸ ਹੁੰਦੀਆਂ ਆ ਜਾਂ ਸਕਸ਼ਨ, ਕੰਪਰੈਸ਼ਨ, ਐਗਜ਼ੌਸਟ ਆ, ਉਹ ਕ੍ਰੈਂਕਸ਼ਾਫਟ ਨੂੰ ਐਨਰਜੀ ਦੇ ਦਿੰਦਾ ਹੈ। ਠੀਕ ਆ, ਇਹ ਤਾਂ ਕੰਮ ਹੈ ਫਲਾਈ ਵੀਲ ਦਾ। ਠੀਕ ਹੈ, ਕਿਸੇ ਨੂੰ ਕੋਈ ਵੀ ਡਾਊਟ ਹੋਵੇ ਮੇਰੇ ਤੋਂ ਪੁੱਛ ਲੈਣਾ। ਠੀਕ ਹੈ, ਓਕੇ, ਥੈਂਕ ਯੂ।